किसते मुकत परम गत होई ऐसा।
ज्ञान बिचारे कोई ऐसा ज्ञान बिचारे कोई दिन में रैन रैन में पुरख में नार नार में पुरख
अपाथ पहाड़ी ऐसा ज्ञान विचारे कोई ऐसा ज्ञान विचारे कोई इस पे मुकुट परम गत होई इस पे मुकुट परम गत हो ऐसा ज्ञान विचारे कोई ऐसा ज्ञान विचारे कोई मन में ज्योत ज्योत में मनुआ मन में ज्योत ज्योत में मनुआ पंच मिले गुरु भाई मन में ज्योत ज्योत में मनुआ नानक तिनके साधु बलिहारी नानक तिनके साधु बलिहारी जिन एक शब्द निर्बलाई एक शब्द लिवलाई एक शब्द लिवलाई जिन एक शब्द लिवलाई एक शब्द लिवलाई ऐसा ज्ञान विचारे कोई ऐसा ज्ञान विचारे कोई इस पे मुकुट परम गत होई इस ते मुकत परम गत होई ऐसा ज्ञान विचारे कोई ऐसा ज्ञान विचारे कोई
अज्ञान बिचारे कोई सागर में बूंद बूंद में सागर ऐसा ज्ञान कोई औखा काम होवे ना उस लई एहो जिहा चैलेंज करता है लो भाई आ काम करके दिखाओ कोई दा मतलब है चैलेंज बहुत ही बच्चों आखना लो भी कोई भी करके दिखाओ इंदा मतलब काम औखा है गुरबाणी की शब्दावली समझनी है ये स्थान मैं कई बार करना केवल गुरबाणी समझन समझन का केंद्र है इस तो ज्यादा नहीं जिन्हें गुरबाणी के तत् नाल जुड़ना है फिर मैं खोज कर रात भी अर्ज की तीसरी कोई यह ना समझे कि उनका तत् सिर्फ मेरे हाथ में है जो मैं कहना ये वही तत् है जो कहना कितों भी देख लो तत् नहीं बदलता मैं आज का यह शब्द थोड़े न साझा करना चाहना जोड़ा बड़ा डीपली समझ वाला है साढ़े ते लगातार पै रहे भुलेखे विचों सानू कढ़न वाला गुरबाणी मैंने गुरु एक लफज नाल एक यो है जिवें चैलेंज कर रहे हैं कहिंदा कोई है जिहड़ा इस ज्ञान नू विचारे एक ऐसा लफज होर समझना ऐसा लफज उत्थे वरत्या जाता है जिथे बहुत सारी गिनती होवे उन्हां विचों आपां आखणे आ भी इहो जी गल इहदा मतलब इहो जे कई ज्ञान ने है भी इहदे च कोई दोहरिया नहीं बाबा कबीर जी दे शब्द है हे तारिआं नूं गिणन वाले तू भी ज्ञानी है तू भी ज्ञानी है धरती दी गहराइयां विच समुंदर दी गहराई नूं मिलन वाले तू भी ज्ञानी है ऐसी गल ते मैं कह सकी तुसी दो लफज इसे लिए वक्रे वक्रे ने विज्ञानी ते ब्रह्म ज्ञानी ਵਿਗਿਆਨੀ ਉਸਨੂੰ ਕਹਿੰਦੇ ਨੇ ਜਿਹੜਾ ਵਿਸ਼ਵ ਦਾ ਵਿਸ਼ਵ ਲਫ਼ਜ਼ ਸੰਸਾਰ ਜਿਹੜਾ ਸੰਸਾਰ ਦਾ ਕੁਦਰਤ ਦਾ ਜੱਗ ਦਾ ਗਿਆਨ ਰੱਖਦਾ ਹੋਵੇ ਖੋਜ ਕਰਦਾ ਹੋਵੇ ਉਹ ਵਿਗਿਆਨੀ ਉਹਦੇ ਵਿੱਚ ਆਸਮਾਨ ਦੀ ਖੋਜ ਵੀ ਹੈ ਧਰਤੀ ਦੀ ਖੋਜ ਵੀ ਹੈ ਤਾਂ ਜਿੰਨੇ ਕਿਸਾਨੀ ਦੀ ਵੱਡੀ ਵੱਡੀ ਯੂਨੀਵਰਸਿਟੀਆਂ ਬਣ ਗਈਆਂ ਅੱਜ ਉਹਨਾਂ ਨੂੰ ਵੀ ਲੋੜ ਪ੍ਰਤੀਤ ਹੋਈ ਕੁਛ ਗਿਆਨ ਦੀ ਅੱਗੇ ਵੀ ਲੋਕ ਕਿਸਾਨੀ ਕਰਦੇ ਸਨ ਐਸੀ ਗੱਲ ਤੇ ਨਹੀਂ ਕਿਸਾਨੀ ਕਦੋਂ ਦੀ ਸ਼ੁਰੂ ਹੋਈ ਹੈ ਪਰ ਯੂਨੀਵਰਸਿਟੀਆਂ ਕੋਈ ਨਹੀਂ ਸਨ ਬੀਜ ਦੀਆਂ ਬਹੁਤੀਆਂ ਕਿਸਮਾਂ ਵੀ ਨਹੀਂ ਸਨ ਇਜ਼ਾਦ ਹੋਈਆਂ ਨਵੇਂ ਨਵੇਂ ਫਲ ਤੇ ਨਵੇਂ ਨਵੇਂ ਪੌਦੇ ਵੀ ਨਹੀਂ ਸਨ ਇਜ਼ਾਦ ਹੋਏ ਵਿਗਿਆਨੀਆਂ ਨੇ ਯੂਨੀਵਰਸਿਟੀਆਂ ਖੋਲੀਆਂ ਜਿਨ੍ਹਾਂ ਦਾ ਨਾਂ ਰੱਖਿਆ ਐਗਰੀਕਲਚਰ ਯੂਨੀਵਰਸਿਟੀ ਕਿਸਾਨ ਨੂੰ ਸਾਥ ਮਿਲਿਆ ਨਵੇਂ ਨਵੇਂ ਬੂਟੇ
ਨਵੇਂ ਨਵੇਂ ਬੀਜ ਬੀਜਣ ਲਈ ਉਹ ਤਿਆਰ ਹੋਇਆ। ਪਰ ਐਗਰੀਕਲਚਰ ਯੂਨੀਵਰਸਿਟੀ ਵਿੱਚ ਗਿਆਨ ਰੱਖਣ ਵਾਲਾ ਕੋਈ MA PhD ਕੀਤੇ ਕਰਕੇ ਲੱਗਿਆ ਹੋਇਆ ਪ੍ਰੋਫੈਸਰ ਉਹਨੂੰ ਚੰਗਾ ਵਿਗਿਆਨਿਕ ਤਾਂ ਆਖਿਆ ਜਾਏਗਾ, ਕਦੀ ਕੋਈ ਬ੍ਰਹਮ ਗਿਆਨੀ ਨਹੀਂ ਆਖੇਗਾ। ਐਗਜ਼ਾਮਪਲ ਦੇ ਕੇ ਤੁਹਾਡੇ ਸਾਹਮਣੇ ਵਧਣ ਜਾਣ, ਅਸੀਂ ਗੁਰਬਾਣੀ ਨੂੰ ਕਿਵੇਂ ਸਮਝਣਾ, ਕਿਉਂਕਿ ਉਹ ਵਿਗਿਆਨੀ ਹੈ, ਉਹਨੇ ਵਿਸ਼ਵ ਗਿਆਨ, ਜੱਗ ਦਾ, ਸੰਸਾਰ ਦਾ, ਕੁਦਰਤ ਦਾ ਗਿਆਨ ਅਖਤਿਆਰ ਕੀਤਾ, ਬ੍ਰਹਮ ਦਾ ਨਹੀਂ। ਤੇ ਬ੍ਰਹਮ ਗਿਆਨੀ ਨੂੰ ਕੋਈ ਵਿਗਿਆਨੀ ਨਹੀਂ ਕਹਿੰਦਾ, ਹਾਲਾਂਕਿ ਗਿਆਨੀ ਲਫ਼ਜ਼ ਦੋਵਾਂ ਨਾਲ ਜੁੜਦਾ ਹੈ, ਵਿਗਿਆਨੀ ਨਾਲ ਵੀ ਗਿਆਨ ਲਫ਼ਜ਼ ਜੁੜਦਾ ਤੇ ਬ੍ਰਹਮ ਗਿਆਨੀ ਨਾਲ ਵੀ ਗਿਆਨ ਲਫ਼ਜ਼ ਜੁੜਦਾ ਹੈ। ਪਰ ਉਸ ਵਿਗਿਆਨੀ ਨੂੰ ਕੋਈ ਬ੍ਰਹਮ ਗਿਆਨੀ ਨਹੀਂ ਆਖਦਾ ਤੇ ਬ੍ਰਹਮ ਗਿਆਨੀ ਨੂੰ ਕੋਈ ਵਿਗਿਆਨੀ ਨਹੀਂ ਆਖਦਾ। ਬਾਬਾ ਕਬੀਰ ਜੀ ਦਾ ਸ਼ਬਦ ਇੱਕ ਵਾਰ ਸਾਂਝਾ ਕੀਤਾ ਸੀ ਕਿ ਉਹ ਜੋ ਦਿਸੇ ਉਮਰ ਤਾਰੇ ਕਿਹੋ ਏ ਚੀਤੇ ਚੀਤਨ ਹਾਰੇ ਕਹੋਰੇ ਪੰਡਿਤ ਅੰਬਰ ਕਾ ਸੋਹ ਲੱਗਦਾ। ਵਿਸ਼ਵ ਗਿਆਨ ਰੱਖਣ ਵਾਲਿਆ ਤੂੰ ਅਜੇ ਬ੍ਰਹਮ ਗਿਆਨ ਵਾਲੇ ਪਾਸੇ ਨਹੀਂ ਵਧਿਆ। ਕੁਦਰਤ ਦਾ ਗਿਆਨ ਚੰਗੀ ਗੱਲ ਹੈ, ਲੋੜ ਹੈ ਅੱਜ, ਜਾਂ ਕੁਦਰਤ ਦਾ ਗਿਆਨ ਪੈਦਾ ਕਰਨ ਵਾਲੇ ਯੂਨੀਵਰਸਿਟੀਆਂ ਵਾਲੇ ਨਾ ਪੈਦਾ ਹੁੰਦੇ ਹੋ ਸਕਦਾ, ਕਈ ਤਰ੍ਹਾਂ ਦੇ ਫਰੂਟ ਤੋਂ, ਕਈ ਤਰ੍ਹਾਂ ਦੇ ਅਨਾਜ ਤੋਂ ਅਸੀਂ ਵਾਂਝੇ ਰਹਿ ਜਾਂਦੇ, ਪਰ ਉਹ ਬ੍ਰਹਮ ਗਿਆਨੀ ਨਹੀਂ। ਬ੍ਰਹਮ ਗਿਆਨ ਹੈ ਗਿਆਨੀ, ਇਹਦਾ ਮਤਲਬ ਗਿਆਨ ਵੱਖ ਵੱਖ ਹੁੰਦੇ ਨੇ। ਲੋ ਇਸੇ ਲਈ ਗੁਰੂ ਨੇ ਇਹ ਲਫ਼ਜ਼ ਵਰਤ ਦਿੱਤਾ, ਕਹਿਣ ਲੱਗੇ ਐਸਾ ਕਰੋ ਵਿਚਾਰ, ਐਸਾ ਗਿਆਨ ਵਿਚਾਰੇ ਕੋਈ, ਇਹਦਾ ਮਤਲਬ ਗਿਆਨ ਜਿਹੜਾ ਗੁਰੂ ਨਾਨਕ ਸਮਝਾਉਣਾ ਚਾਹੁੰਦਾ ਉਹ ਐਸਾ ਸ਼ਬਦ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੈ। ਰਾਮਕਲੀ ਰਾਗ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਹੈ ਮਹੱਲਾ ਪਹਿਲਾ, ਔਰ ਇਹਦੀ ਗਹਿਰਾਈ ਨੂੰ ਸਮਝਣਾ। ਕਹਿੰਦੇ ਨੇ ਗਿਆਨ ਕੀ, ਜਿਹੜਾ ਅੱਜ ਸਾਡੇ ਵਿੱਚ ਭੁਲੇਖਾ ਪੈ ਰਿਹਾ ਹੈ, ਜਿਹਨੂੰ ਆਰੰਭ ਵਿੱਚ ਸਮਝ ਲੈਣਾ ਸਾਨੂੰ ਬਹੁਤ ਜ਼ਰੂਰੀ ਹੈ। ਉਹ ਗਿਆਨ ਕੀ, ਗੁਰੂ ਨਾਨਕ ਕਹਿੰਦੇ ਨੇ, ਮੈਂ ਨਹੀਂ ਕਹਿੰਦਾ, ਗੁਰੂ ਨਾਨਕ ਦੇ ਸ਼ਬਦ ਲਫ਼ਜ਼ ਕੀ ਨੇ, ਸਾਗਰ ਮਹਿਬੂਬ ਸਾਗਰ ਮਹਿਬੂਬ ਬੂੰਦ ਮੈਂ ਸਾਗਰ ਮਿਲ ਕੇ ਸਬੰਧ ਅਪੇਤਾ ਇਕੱਠੇ ਹੋਣਾ, ਸਾਂਝ ਸੰਧਿਆ, ਉਹ ਇੱਕ ਥਾਵੇਂ ਨਹੀਂ ਕਈ ਥਾਵੇਂ ਵਰਤਦੀ ਹੈ। ਗੁਰੂ ਨਾਨਕ ਕਹਿੰਦੇ ਨੇ ਮੈਂ ਤੁਹਾਡੇ ਸਾਹਮਣੇ ਕੁਛ ਐਗਜ਼ਾਮਪਲ ਰੱਖਣਾ ਚਾਹੁੰਦਾ। ਸਾਗਰ ਤੇ ਬੂੰਦ ਦਾ ਆਪਸੀ ਬੜਾ ਅਤੁੱਟ ਰਿਸ਼ਤਾ ਹੈ, ਕਿਉਂਕਿ ਬੂੰਦ ਨੇ ਜਨਮ ਸਾਗਰ ਵਿੱਚੋਂ ਲਿਆ ਹੈ। ਬੁਖਾਰਾਤ ਬਣਦੇ ਨੇ ਪਾਣੀ ਸਾਗਰ ਦਾ, ਉਹਦੇ ਵਿੱਚੋਂ ਬੱਦਲ ਉਪਜਦੇ ਨੇ ਤੇ ਉਹ ਫਿਰ ਬੂੰਦ ਬੂੰਦ ਕਰਕੇ ਵਸਦੇ ਨੇ। ਇਹ ਜਿੰਨੀਆਂ ਬੂੰਦਾਂ ਵਸਦੀਆਂ ਨੇ ਨਾ, ਕਣ ਹਰ ਬੂੰਦ ਬਸੋ ਰੁਮਾਵਲ ਕੁਸੁਮ ਬਸੰਤ ਗਣੰਤ ਨਾ ਆਵੇ, ਅਣਗਿਣਤ ਬੂੰਦਾਂ ਸੰਸਾਰ ਵਿੱਚ ਵਸਦੀਆਂ ਨੇ, ਪੈਦਾ ਸਾਗਰ ਤੋਂ ਹੋਈਆਂ ਨੇ। ਹਰ ਇੱਕ ਬੂੰਦ ਦੇ ਅੰਦਰ ਸਾਗਰ ਦਾ ਪਾਣੀ ਹੈ, ਜੇ ਨਾ ਹੁੰਦਾ ਬੂੰਦ ਬਣਦੀ ਨਾ। ਦੋ ਤਿੰਨ ਗੱਲਾਂ ਇਸ ਗਿਆ ਇਸ ਸ਼ਬਦ ਵਿੱਚੋਂ ਮੈਂ ਸਾਂਝੀਆਂ ਕਰਨਾ ਚਾਹੁੰਦਾ। ਇੱਕ ਖਿਆਲ ਕਰਿਓ, ਬੂੰਦ ਨੇ ਸਾਗਰ ਨੂੰ ਪੈਦਾ ਕੀਤਾ,
ਸਾਗਰ ਨੇ ਬੂੰਦ ਪੈਦਾ ਕੀਤੀ ਹੈ। ਫਰਕ ਕੀ ਹੈ? ਬੂੰਦ ਜਿਹੜੀ ਹੈ ਉਹ ਸੁੱਕ ਸਕਦੀ ਹੈ ਤੇ ਸੁੱਕਦੀ ਹੈ। ਹੁਣ ਪਤਾ ਹੈ ਬੂੰਦ ਨੂੰ, ਜੇ ਮੈਂ ਵੱਖਰੀ ਰਹਿ ਗਈ, ਹਾਲਾਂਕਿ ਮੇਰੇ ਵਿੱਚ ਸਾਗਰ ਹੈ, ਪਾਣੀ ਸਾਗਰ ਦਾ ਹੀ ਉਹਦੇ ਵਿੱਚ, ਜੇ ਮੈਂ ਵੱਖਰੀ ਰਹਿ ਗਈ ਸੁੱਕ ਜਾਵਾਂਗੀ, ਕਿਤੇ ਇਕੱਲੀ ਡਿੱਗ ਪਈ ਧਰਤੀ ਵਿੱਚ ਸੁੱਕ ਜਾਵਾਂਗੀ। ਇਸ ਲਈ ਮੇਰਾ ਬਚਾਓ ਇਸੇ ਵਿੱਚ ਹੈ ਕਿ ਮੈਂ ਸਾਗਰ ਵੱਲ ਦੌੜਾਂ, ਕਿਸੇ ਤਰ੍ਹਾਂ ਸਾਗਰ ਤੱਕ ਮੇਰੀ ਪਹੁੰਚ ਹੋ ਜਾਵੇ, ਫਿਰ ਮੈਨੂੰ ਸੁੱਕਣ ਦਾ ਕੋਈ ਡਰ ਨਹੀਂ ਹੈ, ਸੁਰੱਖਿਅਤ ਹੋ ਜਾਣੀ ਹੈ। ਜਿੰਨੇ ਦਰਿਆ ਸਾਗਰ ਵੱਲ ਨੂੰ ਵਗਦੇ ਨੇ, ਕਦੇ ਵੇਖਿਆ ਜੇ ਕੋਈ ਦਰਿਆ ਸਾਗਰ ਵੱਲੋਂ ਪਹਾੜ ਵੱਲ ਜਾਂਦਾ ਹੋਵੇ? ਸਮਝਦਾ ਬਾਬਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਸ਼ਬਦ ਦੀ ਬੜੀ ਡੂੰਘਾਈ ਵਿੱਚ ਜਾ ਕੇ ਗੱਲ ਕੀਤੀ। ਜਿੰਨੇ ਦਰਿਆ ਵਗਦੇ ਨੇ ਪਹਾੜਾਂ ਤੋਂ ਪੈਦਾ ਹੁੰਦੇ ਨੇ, ਸਾਗਰ ਵੱਲ ਤੁਰ ਪੈਂਦੇ ਨੇ, ਕਿਉਂਕਿ ਪਹਾੜਾਂ ਤੇ ਬੂੰਦਾਂ ਪੈਂਦੀਆਂ ਨੇ, ਬਾਰਿਸ਼ ਪੈਂਦੀ ਹੈ, ਉਹ ਇਕੱਠੀਆਂ ਹੋ ਕੇ ਆਪਣੇ ਟਿਕਾਣੇ ਜਿੱਥੋਂ ਜਨਮ ਲਿਆ ਉਹਨਾਂ ਨੇ ਉੱਧਰ ਤੁਰ ਪੈਂਦੀਆਂ ਨੇ। ਉਹ ਕਿਸ ਲਈ ਤੁਰਦੀਆਂ ਨੇ? ਉਹਨਾਂ ਨੂੰ ਪਤਾ ਹੈ ਕਿ ਜੇ ਸਾਗਰ ਤੋਂ ਪਹੁੰਚਣ ਤੋਂ ਪਹਿਲਾਂ ਕਿਤੇ ਵੱਖਰੀਆਂ ਹੋ ਗਈਆਂ, ਸੁੱਕ ਜਾਣਗੀਆਂ, ਸੁੱਕ ਜਾਣਗੀਆਂ। ਤੇ ਜੇ ਉਹ ਬੂੰਦਾਂ ਜਿਹੜੀਆਂ, ਜਿੰਨੀਆਂ ਬੂੰਦਾਂ ਸਾਗਰ ਤੱਕ ਪਹੁੰਚ ਗਈਆਂ, ਉਹ ਵੀ ਸੁੱਕਣਗੀਆਂ। ਫਰਕ ਇਹ ਹੈ, ਕਿਉਂਕਿ ਬੂੰਦਾਂ ਸੁੱਕਦੀਆਂ ਨੇ, ਸਾਗਰ ਨਹੀਂ ਸੁੱਕਦਾ। ਜਿੰਨੀ ਮਰਜ਼ੀ ਗਰਮੀ ਪਈ ਜਾਏ, ਕਦੇ ਵੇਖਿਆ ਜੇ ਕਿਸੇ ਨੇ ਆਖਿਆ ਹੋਵੇ ਸਾਗਰ ਸੁੱਕ ਗਿਆ? ਸਮੁੰਦਰ ਕਦੇ ਨਹੀਂ ਸੁੱਕਦਾ। ਜਿਹੜੀਆਂ ਬੂੰਦਾਂ ਬਾਹਰ ਰਹਿ ਜਾਣ ਸਾਗਰ ਤੋਂ, ਉਹ ਸੁੱਕ ਜਾਂਦੀਆਂ ਨੇ। ਬਸ ਇਸ ਗੱਲ ਨੂੰ ਜਾਣਨਾ ਹੈ, ਹਾਲਾਂਕਿ ਸਾਗਰ ਹੀ ਬੂੰਦ ਵਿੱਚ ਹੈ, ਉਹ ਭਰਿਆ। ਇਸ ਵਿੱਚ ਕੋਈ ਦੋਹਰਾ ਨਹੀਂ ਕਿ ਰੱਬ ਹੀ ਸਾਡੇ ਅੰਦਰ ਵੱਸਦਾ। ਤੂੰ ਕਹਿੰਦਾ ਰੱਬ ਤੇਰੇ ਵਿੱਚ ਵੱਸਦਾ, ਤੂੰ ਹੀ ਰੱਬ ਹੈ। ਭੁਲੇਖਾ ਜੇ ਕੱਲ ਨੂੰ ਬੂੰਦ ਆਖਣ ਲੱਗ ਪਵੇ ਮੈਂ ਹੀ ਸਾਗਰ ਹਾਂ, ਭੁਲੇਖਾ ਗੁਰਬਾਣੀ ਸਮਝ। ਜੇ ਕੱਲ ਨੂੰ ਬੂੰਦ ਆਖਣ ਲੱਗ ਪਵੇ ਮੈਂ ਹੀ ਸਾਗਰ ਹਾਂ, ਮੇਰੇ ਵਿੱਚ ਵੀ ਤਾਂ ਸਾਗਰ ਹੈ। ਇਸ ਵਿੱਚ ਕੋਈ ਦੋਹਰਾ ਨਹੀਂ, ਸਾਗਰ ਤਾਂ ਉਹਦੇ ਵਿੱਚ ਹੈ। ਪਰ ਜੇ ਉਹ ਵੱਖਰੀ ਆਪਣੇ ਆਪ ਨੂੰ ਸਾਗਰ ਆਖਣ ਲੱਗ ਪਏ, ਸੁੱਕ ਜਾਏਗੀ, ਉਹਦੇ ਵਿੱਚ ਫਰਕ ਹੈ। ਜੇ ਕੁਦਰਤ ਆਪਣੇ ਆਪ ਨੂੰ ਰੱਬ ਆਖਣ ਲੱਗ ਪਏ ਤਾਂ ਕੁਦਰਤ ਮੁੱਕੇਗੀ, ਕੁਦਰਤ ਸੁੱਕੇਗੀ, ਕੁਦਰਤ ਖਤਮ ਹੋਏਗੀ, ਭਾਵੇਂ ਉਹਦੇ ਵਿੱਚ ਰੱਬ ਰਹਿੰਦਾ ਹੈ। ਜਿਵੇਂ ਸਾਗਰ ਭਾਵੇਂ ਬੂੰਦ ਦੇ ਵਿੱਚ ਰਹਿੰਦਾ ਹੈ, ਪਰ ਬੂੰਦ ਸਾਗਰ ਨਹੀਂ ਹੋ ਸਕਦੀ, ਨਹੀਂ ਹੋ ਸਕਦੀ, ਸੁੱਕ ਜਾਏਗੀ। ਉਹ ਇਸੇ ਗੱਲ ਦੀ ਪ੍ਰਤੀਕ ਹੈ ਕਿ ਉਹ ਦੌੜੇ ਸਾਗਰ ਵੱਲ ਤੇ ਆਖੇ ਦੁਨੀਆਂ ਨੂੰ, ਇਹ ਸਾਬਤ ਕਰੇ ਕਿ ਮੇਰਾ ਸੁਰੱਖਿਅਤ ਟਿਕਾਣਾ ਸਾਗਰ ਹੈ, ਮੈਂ ਉੱਥੇ ਜਾਣਾ ਹੈ। ਇਸ ਤੱਤ ਨੂੰ ਪਛਾਣ ਲੈ। ਹੁਣ ਜ਼ਰਾ ਆਪਾਂ ਉਸ ਲਾਈਨ ਵੱਲ ਵੱਧ ਕੇ ਅੱਗੇ ਚੱਲੀਏ। ਸਾਗਰ ਮਹਿਬੂਬ ਰੱਖੇ ਸਾਗਰ ਵਿੱਚ ਹੁੰਦੀਆਂ ਅਰਬਾਂ ਹੀ ਬੂੰਦਾਂ ਇਕੱਠੀਆਂ ਹੋਈਆਂ ਹੋਈਆਂ ਨੇ, ਤੇ ਹਰ ਬੂੰਦ ਵਿੱਚ ਸਾਗਰ ਹੈ, ਅਟੁੱਟ ਰਿਸ਼ਤਾ ਹੈ। ਪਰ ਫਰਕ ਕੀ ਹੈ? ਉਸਨੂੰ ਜਾਣਨ ਦੀ ਕੀ ਲੋੜ ਹੈ ਕਿ ਬੂੰਦ ਨੂੰ ਕਦੀ ਸਾਗਰ ਨਹੀਂ ਕਿਹਾ ਜਾ ਸਕਦਾ। ਭਾਵੇਂ ਰੱਬ ਹਰ ਜੀਵ ਵਿੱਚ ਵੱਸਦਾ ਹੈ, ਪਰ ਹਰ ਜੀਵ ਨੂੰ ਰੱਬ ਨਹੀਂ ਆਖਿਆ ਜਾ ਸਕਦਾ। ਹਾਂ, ਉਹ ਜੀਵ ਨੂੰ ਇੱਕ ਪਤਾ ਹੋਵੇ ਕਿ ਮੈਂ ਰੱਬ ਨਾਲ ਜੁੜਾਂਗਾ ਤਾਂ ਮੇਰਾ ਜੀਵਨ ਸੁਰੱਖਿਅਤ ਹੈ। ਹੁਣ ਜਰਾ ਆਪਾਂ ਅੱਗੇ ਵਧੀਏ। ਸਾਗਰ ਮੈਂ ਬੂੰਦ, ਬੂੰਦ ਮੈਂ ਸਾਗਰ, ਕੌਣ ਬੁਝੇ ਬਿਦ ਜਾਣੇ। ਕਹਿਣ ਲੱਗੇ ਕਿਸੇ ਤਰ੍ਹਾਂ ਬੁਝ ਚਲਤ ਆਪੇ ਕਰ ਚੀਨੇ, ਆਪੇ ਤੱਤ ਪਛਾਣੇ। ਮੇਰੇ ਮਾਲਕ ਨੇ ਅੰਡੇ ਚ
ਜੇ ਰਜ ਸੇਤਜ ਉਤਪਜ ਚਾਰੇ ਖਾਣੀਆਂ ਰਾਹੀਂ ਇਸ ਸੰਸਾਰ ਦੀ ਉਤਪਤੀ ਇੱਕ ਚਲਿਤ ਕੌਤਕ ਰਚਿਆ ਤੇ ਇਹਨੂੰ ਉਹ ਪਛਾਣਦਾ ਹੈ, ਉਹਦੇ ਵਿੱਚ ਵੱਸਦਾ, ਕੁਦਰਤ ਕਰਕੇ ਵੱਸਿਆ ਸੋਏ ਵੱਸਦਾ, ਇਉਂ ਹੀ ਵੱਸਦਾ ਜਿਵੇਂ ਸਾਗਰ ਬੂੰਦ ਵਿੱਚ ਰਹਿੰਦਾ, ਪਰ ਬੂੰਦ ਸਾਗਰ ਨਹੀਂ। ਇਸੇ ਤਰ੍ਹਾਂ ਰੱਬ ਕੁਦਰਤ ਦੇ ਵਿੱਚ ਰਹਿੰਦਾ ਪਰ ਕੁਦਰਤ ਰੱਬ ਨਹੀਂ। ਬਸ ਆਹ ਗੱਲ ਸਮਝਣੀ, ਫੈਸਲਾ ਗੁਰਬਾਣੀ ਦਾ, ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਹੈ। ਜੇ ਮੇਰੇ ਤੋਂ ਇਲਾਵਾ ਕਿਤੋਂ ਹੋਰ ਵੀ ਇਹਦੇ ਅਰਥ ਦੇਖਣਾ ਚਾਹੋ ਦੇਖ ਸਕਦੇ ਹੋ। ਫਸ ਗਿਆ ਹੈ ਨਾ ਮਨੁੱਖ ਧਰਮ ਧਰਮ ਦੇ ਭਰਮ ਦੇ ਜੰਗਲਾਂ ਵਿੱਚ, ਇਹਦੇ ਤੋਂ ਸੰਗਲਾਂ ਵਿੱਚੋਂ ਬਚਣ ਲਈ, ਮੁਕਤ ਹੋਣ ਲਈ ਜ਼ਰੂਰੀ ਹੈ ਕਿ ਇਸ ਗਿਆਨ ਨੂੰ, ਇਸ ਤੱਤ ਨੂੰ, ਇਸ ਐਗਜ਼ਾਮਪਲ ਨੂੰ ਜੋ ਗੁਰੂ ਨਾਨਕ ਨੇ ਦਿੱਤੀ ਹੈ, ਇਹਨੂੰ ਪਛਾਣੇ। ਹੁਣ ਅਗਲੀ ਐਗਜ਼ਾਮਪਲ ਗੁਰੂ ਨਾਨਕ ਚੰਗੀ ਤਰ੍ਹਾਂ ਸਮਝਾਉਂਦੇ ਨੇ ਇਹ ਗੱਲ। ਹੁਣ ਅਗਲੀ ਐਗਜ਼ਾਮਪਲ, ਦਿਨ ਮੈਂ ਦਿਨ ਵਿੱਚੋਂ ਰਾਤ ਜਨਮ ਲੈਂਦੀ ਹੈ ਤੇ ਰਾਤ ਮੁੜ ਦਿਨ ਬਣਦੀ ਹੈ, ਦੋਵਾਂ ਦਾ ਆਪਸੀ ਸੰਬੰਧ ਹੈ। ਇੱਥੇ ਜਾ ਕੇ ਮੇਲ ਹੁੰਦਾ, ਇਹ ਸੰਬੰਧ ਟੁੱਟ ਨਹੀਂ ਸਕਦਾ। ਇਸੇ ਲਈ ਜਿੱਥੇ ਮੇਲ ਹੁੰਦਾ ਹੈ ਨਾ, ਉਹਨੂੰ ਕੀ ਕਹਿੰਦੇ ਨੇ, ਸਾਂਝ ਵੇਲਾ, ਸ਼ਾਮ ਸਾਂਝ ਵੇਲਾ, ਤੇ ਸਾਂਝ ਦਾ ਅਰਥ ਸਾਂਝ ਤੋਂ ਬਣਿਆ ਅਟੁੱਟ ਰਿਸ਼ਤਾ, ਉਹਨੂੰ ਸੰਧਿਆ ਵੇਲਾ ਵੀ ਆਖਦੇ ਨੇ। ਗੁਰਬਾਣੀ ਅੰਦਰ ਵੀ ਹੈ, ਸੰਧਿਆ ਤਰਪਣ ਕਰੇ ਗਾਇਤਰੀ, ਉਹਨੂੰ ਸੰਧਿਆ ਵੇਲਾ। ਸੰਧਿਆ ਦਾ ਮਤਲਬ ਕੀ ਹੈ? ਸੰਧੀ, ਜਿੱਥੇ ਜਾ ਕੇ ਮੇਲ ਹੁੰਦਾ ਹੋਵੇ, ਕੋਈ ਸਮਝੌਤਾ। ਕਹਿਣ ਲੱਗੇ, ਦਿਨ ਤੇ ਰਾਤ ਦਾ ਅਟੁੱਟ ਰਿਸ਼ਤਾ ਹੈ, ਇਹ ਇਹਦੀ ਸੰਧੀ ਹੈ। ਇੱਕ ਦੂਜੇ ਵਿੱਚੋਂ ਜਨਮ ਲੈਂਦੇ ਨੇ, ਇੱਕ ਦੂਜੇ ਨਾਲ ਸੰਬੰਧ ਰੱਖਦੇ ਨੇ। ਦਿਨ ਵਿੱਚੋਂ ਜਦੋਂ ਸੂਰਜ ਅਲੋਪ ਹੁੰਦਾ ਹੈ ਤੇ ਉਦੋਂ ਦਿਨ ਮੈਂ ਰਹਿਣ ਰਹਿਣ ਮੈਂ ਦਿਨੀਅਰ। ਪਰ ਇੱਕ ਖਿਆਲ ਕਦੇ ਉੱਠਦੇ, ਕਿਸੇ ਨੇ ਰਾਤ ਨੂੰ ਦਿਨ ਨਹੀਂ ਆਖਿਆ, ਰਿਸ਼ਤਾ। ਪਰ ਕਦੇ ਕਿਸੇ ਨੇ ਦਿਨ ਨੂੰ ਰਾਤ ਨਹੀਂ ਆਖਿਆ, ਰਾਤ ਨੂੰ ਦਿਨ ਨਹੀਂ ਆਖਿਆ, ਦਿਨ ਦਿਨ ਹੈ, ਰਾਤ ਰਾਤ ਹੈ। ਹਾਲਾਂਕਿ ਅਤੁੱਟ ਰਿਸ਼ਤਾ ਇੱਕ ਦੂਜੇ ਵਿੱਚ ਸਮਾਏ ਹੋਏ ਨੇ, ਦਿਨ ਮੈਂ ਰਹਿਣ ਰਹਿਣ ਮੈਂ ਦਿਨੀਅਰ। ਤੂੰ ਕਿਵੇਂ ਕਹਿੰਦਾ ਕਿ ਕੁਦਰਤ ਹੀ ਰੱਬ ਹੈ? ਨਹੀਂ, ਰੱਬ ਵਿੱਚੋਂ ਕੁਦਰਤ ਨੇ ਜਨਮ ਲਿਆ ਹੈ, ਜਿਵੇਂ ਸਾਗਰ ਵਿੱਚੋਂ ਬੂੰਦ ਨੇ ਜਨਮ ਲਿਆ ਹੈ, ਸੂਰਜ ਵਿੱਚੋਂ ਕਿਰਨ ਨੇ ਜਨਮ ਲਿਆ ਹੈ। ਕਿਰਨਾਂ ਅਨੇਕ ਨੇ, ਸੂਰਜ ਇੱਕ ਹੈ, ਉਹਦੇ ਵਿੱਚੋਂ ਕਿਰਨਾਂ ਨੇ ਜਨਮ ਲਿਆ ਹੈ ਤੇ ਹਰ ਕਿਰਨ ਵਿੱਚ ਸੂਰਜ ਦਾ ਅੰਸ਼ ਹੈ, ਜਿਹਨੂੰ ਰੋਸ਼ਨੀ ਆਖਦੇ ਹਾਂ। ਹਰ ਕਿਰਨ ਵਿੱਚ ਸੂਰਜ ਬੈਠਾ ਹੈ, ਐਸੀ ਗੱਲ ਨਹੀਂ। ਸੂਰਜ ਨਾ ਹੋਵੇ ਤੇ ਕਿਰਨ ਦੀ ਕੀ ਹੋਂਦ ਹੈ? ਹਰ ਕਿਰਨ ਵਿੱਚ ਸੂਰਜ ਬੈਠਾ ਹੈ। ਪਰ ਕਦੇ ਕਿਸੇ ਕਿਰਨ ਨੇ ਆਖਿਆ, ਮੈਂ ਹੀ ਸੂਰਜ ਹਾਂ? ਉਹਨੂੰ ਪਤਾ ਕਿ ਜੇ ਅੱਜ ਸੂਰਜ ਨਾਲੋਂ ਟੁੱਟ ਜਾਵਾਂ, ਮੇਰਾ ਜੀਵਨ ਖਤਮ, ਨਾਲ ਹੀ ਖਤਮ। ਮੈਂ ਇੱਕ ਵਾਰ ਕੀਤੀ ਸੀ, ਜੇ ਭਲਾ ਸੂਰਜ ਚੜਿਆ ਹੋਵੇ, ਧੁੱਪ ਬਾਰੀ ਥਾਣੀ ਅੰਦਰ ਆ ਜਾਏ, ਉਸੇ ਨੂੰ ਕਿਰਨਾਂ ਆਖਦੇ ਨੇ। ਅੰਦਰ ਕਿਰਨਾਂ ਆ ਜਾਣ ਤੇ ਕੋਈ ਮਨੁੱਖ ਸੋਚੇ, ਮੈਂ ਛੱਤੀਆਂ ਬਾਰੀ ਬੰਦ ਕਰਦੇ ਹਾਂ, ਅੰਦਰਲੀਆਂ ਕਿਰਨਾਂ ਅੰਦਰ ਮੇਰੇ ਕੋਲ ਕੈਦ ਹੋ ਜਾਣਗੀਆਂ, ਸ਼ਾਮਾਂ ਨੂੰ ਜਦੋਂ ਅੰਧੇਰਾ ਠੰਡ ਪਏਗੀ, ਉਦੋਂ ਇਸ ਕਰਨ ਕਿਰਨਾਂ ਨੂੰ ਮੰਨ ਲਵਾਂਗਾ, ਮੰਨ ਲਵਾਂਗਾ। ਐਸਾ ਹੋ ਸਕਦਾ? ਜਿਸ ਵੇਲੇ ਦਰਵਾਜ਼ਾ ਬੰਦ ਹੋਵੇਗਾ, ਅੰਦਰਲੀਆਂ ਕਿਰਨਾਂ ਮਰ ਜਾਣਗੀਆਂ, ਕਿਉਂਕਿ ਉਹਨਾਂ ਦਾ ਸੰਬੰਧ ਸੂਰਜ ਨਾਲ ਟੁੱਟ ਜਾਏਗਾ। ਸੂਰਜ ਵਿੱਚੋਂ ਕਿਰਨਾਂ ਅੰਦਰ ਆ ਰਹੀਆਂ ਨੇ,
ਕਿਉਂਕਿ ਸੂਰਜ ਦੀ ਗਰਮੀ ਉਹਨਾਂ ਕੋਲ ਹੈ ਪਰ ਓਨੀ ਦੇਰ ਹੈ ਜਿੰਨੀ ਦੇਰ ਜੁੜੀਆਂ ਹੋਈਆਂ ਆਪਣੇ ਆਪ ਵਿੱਚ ਸੂਰਜ ਨੇ ਹਾਲਾਂਕਿ ਹਰ ਕਿਰਨ ਵਿੱਚ ਸੂਰਜ ਬੈਠਾ ਹੈ ਪਰ ਕਿਰਨ ਨੇ ਕਦੀ ਨਹੀਂ ਆਖਿਆ ਮੈਂ ਸੂਰਜ ਹਾਂ ਤੂੰ ਕਿਵੇਂ ਭੋਲਿਆ ਇਹ ਗੱਲ ਆਖਣਾ ਕਿ ਮੇਰੇ ਵਿੱਚ ਰੱਬ ਰਹਿੰਦਾ ਇਸ ਲਈ ਮੈਂ ਹੀ ਰੱਬ ਹਾਂ ਕਿਸੇ ਹੋਰ ਰੱਬ ਨੂੰ ਢੂੰਡਣ ਦੀ ਲੋੜ ਨਹੀਂ ਅੱਗੇ ਕਹਿੰਦੇ ਨੇ ਹਰ ਇੱਕ ਚੀਜ਼ ਦੇ ਇੱਕ ਐਗਜ਼ਾਮਪਲ ਵੀ ਗੁਰੂ ਕਹਿੰਦੇ ਨੇ ਪੁਰਖ ਮੈਂ ਨਾਰ ਨਾਰ ਮੈਂ ਪੁਰਖ ਹਾਂ ਪੁਰਖ ਤੇ ਨਾਰ ਦੋਵਾਂ ਦਾ ਆਪਸੀ ਗੂੜਾ ਰਿਸ਼ਤਾ ਹੈ ਦੋਵਾਂ ਦਾ ਜਨਮ ਦੋਵਾਂ ਦੇ ਮਿਲਾਪ ਤੋਂ ਹੈ ਪੁਰਖ ਮੈਂ ਨਾਰ ਨਾਰ ਮੈਂ ਪੁਰਖ ਹਾਂ ਜੇ ਨਾਰ ਨਾ ਹੋਵੇ ਪੁਰਖ ਦਾ ਜਨਮ ਵੀ ਨਾ ਹੋਵੇ ਜੇ ਪੁਰਖ ਨਾ ਹੋਵੇ ਤਾਂ ਨਾਰ ਵੀ ਪੁਰਖ ਨੂੰ ਜਨਮ ਨਾ ਦੇ ਸਕੇ ਗੁਰਬਾਣੀ ਨੇ ਕੋਈ ਉਹਨਾਂ ਨੂੰ ਛੱਡਿਆ ਕਹਿੰਦੇ ਦੋਹਾਂ ਦੇ ਅੰਦਰ ਕੋਈ ਸਮਝ ਹੈ ਪੁਰਖ ਮੈਂ ਨਾਰ ਨਾਰ ਮੈਂ ਪੁਰਖਾ ਬੁੱਝੋ ਬ੍ਰਹਮ ਗਿਆਨੀ ਉਹ ਬ੍ਰਹਮ ਦਾ ਗਿਆਨ ਸਮਝਣ ਵਾਲੇ ਇੱਕ ਐਗਜ਼ਾਮਪਲ ਸਮਝ ਲੈ ਦੋਹਾਂ ਦੀ ਸਾਂਝ ਹੋਣ ਦੇ ਬਾਵਜੂਦ ਕਦੇ ਕਿਸੇ ਨੇ ਨਾਰ ਨੂੰ ਪੁਰਖ ਨਹੀਂ ਆਖਿਆ ਪੁਰਖ ਨੂੰ ਨਾਰ ਨਹੀਂ ਆਖਿਆ ਕਦੇ ਕਿਸੇ ਨੇ ਔਰਤ ਨੂੰ ਮਰਦ ਨਹੀਂ ਆਖਿਆ ਕਦੇ ਕਿਸੇ ਮਰਦ ਨੂੰ ਔਰਤ ਨਹੀਂ ਆਖਿਆ ਉਹ ਭਰਿਆ ਸਭ ਕੁਝ ਸਾਂਝਾ ਹੋਣ ਦੇ ਬਾਵਜੂਦ ਵੀ ਵੱਖ ਨੇ ਤੇ ਗੁਰੂ ਬਾਣੀ ਵਿੱਚ ਇਹੋ ਗੱਲ ਕਹਿੰਦੇ ਨੇ ਸਭ ਮੈਂ ਵਸੈ ਪ੍ਰਭ ਇੱਕੋ ਸੋਏ ਪ੍ਰਣਾਲੀ ਕਹਿ ਦਿੱਤਾ ਸਭ ਵਿੱਚ ਹੁੰਦਿਆਂ ਹੋਇਆ ਸਭ ਵਿੱਚ ਰਹਿੰਦਿਆਂ ਹੋਇਆ ਸਭ ਕੇ ਮੱਧ ਫਿਰ ਕੀ ਅਲਪ ਤੋਂ ਰਹੇ ਕੋਈ ਵੱਖਰਾ ਵੀ ਹੈ ਜਿਹੜਾ ਔਰਤ ਤੇ ਮਰਦ ਨੂੰ ਵੱਖਰਾ ਕਰ ਰਿਹਾ ਜਿਹੜਾ ਸੂਰਜ ਤੇ ਕਿਰਨ ਨੂੰ ਵੱਖਰਾ ਕਰ ਰਿਹਾ ਜਿਹੜਾ ਸਮੁੰਦਰ ਤੇ ਬੂੰਦ ਨੂੰ ਵੱਖਰਾ ਕਰ ਰਿਹਾ ਤੂੰ ਉਸ ਨੂੰ ਮਿਟਾਉਣਾ ਚਾਹੁੰਦਾ ਕਿ ਸਾਗਰ ਦੀ ਕੋਈ ਹੋਂਦ ਹੀ ਨਹੀਂ ਕਿਉਂਕਿ ਮੇਰੇ ਕੋਲ ਬੂੰਦ ਆ ਗਈ ਮੇਰੇ ਕੋਲ ਉਹ ਪੜਿਆ ਜੇ ਕਦੀ ਸਾਗਰ ਨਾ ਹੁੰਦਾ ਬੂੰਦ ਵੀ ਨਾ ਹੁੰਦੀ ਬੜੀ ਗਹਿਰਾਈ ਵਿੱਚ ਜਾ ਕੇ ਗੁਰੂ ਨਾਨਕ ਦਾ ਇਹ ਸ਼ਬਦ ਸਤਿਗੁਰੂ ਨੇ ਬਖਸ਼ਿਸ਼ ਕੀਤਾ ਕਿ ਸਾਨੂੰ ਵਿਚਾਰਨਾ ਪਏਗਾ ਗੁਰੂ ਕਹਿੰਦੇ ਨੇ ਇਸੇ ਤਰ੍ਹਾਂ ਧੁਣ ਤੇ ਧਿਆਨ ਦਾ ਇੱਕ ਐਗਜ਼ਾਮਪਲ ਨਹੀਂ ਅਨੇਕਾਂ ਐਗਜ਼ਾਮਪਲ ਦਿੱਤੀਆਂ ਤਿੰਨ ਕਹਿਣ ਲੱਗੇ ਧੁਣ ਮੈਂ ਧਿਆਨ ਧਿਆਨ ਮੈਂ ਜਾਣਿਆ ਧੁਣ ਤੇ ਧਿਆਨ ਦਾ ਸੂਕਸ਼ਮ ਫਰਕ ਹੈ ਪਰ ਜੁੜੀਆਂ ਹੋਈਆਂ ਨੇ ਜਿੱਥੇ ਧੁਣ ਕੋਈ ਨਹੀਂ ਉੱਥੇ ਧਿਆਨ ਕਿੰਨੇ ਜੋੜੋਗੇ ਤੇ ਉਹ ਧੁਣ ਕਾਹਦੀ ਜਿਹਦੇ 'ਚ ਧਿਆਨ ਹੀ ਕੋਈ ਨਹੀਂ ਜੁੜਦਾ ਪਰ ਧੁੰਨ ਨੂੰ ਕਦੇ ਕਿਸੇ ਧਿਆਨ ਨਹੀਂ ਆਖਿਆ ਧਿਆਨ ਨੂੰ ਕਦੇ ਕਿਸੇ ਨੇ ਧੁੰਨ ਨਹੀਂ ਆਖਿਆ ਧੁੰਨ ਵੱਜਦੀ ਹੈ ਧਿਆਨ ਜੁੜਦਾ ਹੈ ਦੋ ਚੀਜ਼ਾਂ ਇਕੱਠੀਆਂ ਨੇ ਹੋ ਜਾਂਦੀਆਂ ਨੇ ਪਰ ਹੈਨ ਵੱਖ ਵੱਖ ਇਸੇ ਤਰ੍ਹਾਂ ਕਾਦਰ ਤੇ ਕੁਦਰਤ ਇੱਕ ਹੋਣ ਦੇ ਬਾਵਜੂਦ ਵੱਖ ਵੱਖ ਨੇ ਕਦੀ ਕੁਦਰਤ ਨੂੰ ਕਾਦਰ ਨਾ ਆਖ ਕਦੀ ਕੁਦਰਤ ਨੂੰ ਰੱਬ ਨਾ ਆਖ ਜੇ ਆਖਣਾ ਹੈ ਤੇ ਇਉਂ ਹੀ ਨਜ਼ਰ ਆਉਂਦਾ ਜਿਵੇਂ ਤੂੰ ਸਾਗਰ ਨੂੰ ਬੂੰਦ ਕਹੀ ਜਾਂਦਾ ਜਿਸ ਤਰ੍ਹਾਂ ਤੂੰ ਪੁਰਖ ਨੂੰ ਨਾਰ ਕਹੀ ਜਾਂਦਾ ਹੈ ਜਿਵੇਂ ਤੂੰ ਰਾਤ ਨੂੰ ਦਿਨ ਕਹੀ ਜਾਂਦਾ ਇਹ ਸਾਰੀਆਂ ਗੱਲਾਂ ਅਣਹੋਣੀਆਂ ਤੇਰੇ ਇੱਕ ਲਫ਼ਜ਼ ਨਾਲ ਸਮਾਈਆਂ ਹੋਈਆਂ ਨੇ ਜਦੋਂ ਤੂੰ ਕੁਦਰਤ ਨੂੰ ਰੱਬ ਆਖਦਾ ਹੈ ਗੁਰੂ ਨਾਨਕ ਨੇ ਫੈਸਲਾ ਦਿੱਤਾ ਕਹਿਣ ਲੱਗੇ ਭਾਇਆ ਮੈਂ ਇੰਨੀਆਂ ਐਗਜ਼ਾਮਪਲਾਂ ਦੇ ਕੇ ਤੈਨੂੰ ਸਮਝਾ ਰਿਹਾ ਤੈਨੂੰ ਪਤਾ ਲੱਗ ਜਾਏ ਕਰਤਾ ਕੌਣ ਹੈ ਤੇ ਕਿਰਤ ਕੌਣ ਹੈ ਤੈਨੂੰ ਪਤਾ ਲੱਗ ਜਾਏ ਕਾਦਰ ਕੌਣ ਹੈ ਤੇ ਕੁਦਰਤ ਕੌਣ ਹੈ ਬਸ ਇੰਨਾ ਹੀ ਫਰਕ ਹੈ ਕਾਦਰ ਤੇ ਕੁਦਰਤ ਵਿੱਚ ਰਹਿੰਦਿਆਂ ਹੋਇਆਂ ਜਿਵੇਂ ਸਾਗਰ ਬੂੰਦ ਨਹੀਂ ਬੂੰਦ ਸਾਗਰ ਨਹੀਂ ਸਾਗਰ ਬੂੰਦ ਵਿੱਚ ਰਹਿੰਦਾ ਪਰ ਬੂੰਦ ਮਰੇਗੀ ਬੂੰਦ ਖਤਮ ਹੋਵੇਗੀ ਬੂੰਦ ਸੁੱਕੇਗੀ ਸਾਗਰ ਨੂੰ ਕੋਈ ਧੁੱਪ ਕੋਈ ਗਰਮੀ ਨਹੀਂ ਖਤਮ ਕਰ ਸਕੇਗੀ ਕਿਉਂਕਿ ਸਾਗਰ ਅਟਲ ਹੈ ਤੇ ਗੁਰੂ ਨੇ ਇਹੋ ਗੱਲ ਬਾਣੀ ਵਿੱਚ ਆਖੀ ਕਹਿਣ ਲੱਗੇ ਐਸਾ ਗਿਆਨ ਵਿਚਾਰੇ ਕੋਈ ਐਸਾ ਗਿਆਨ ਵਿਚਾਰੇ ਕੋਈ ਇਸ ਤੇ ਮੁਕਤ ਪਰੰਗਤ ਇਸ ਤੇ ਪਰਮ ਗਤ ਹੋ
ਸਾਗਰ ਹਰ ਬੂੰਦ ਵਿੱਚ ਹੈ ਤਾਂ ਹੀ ਉਹਨੇ ਜਨਮ ਲਿਆ ਹੈ। ਪਰ ਸਮਝ ਲਈ ਸਾਗਰ ਤੇ ਬੂੰਦ ਵਿੱਚ ਅੰਤਰ ਕੀ ਹੈ। ਬੂੰਦ ਸੁੱਕੇਗੀ, ਸਾਗਰ ਨਹੀਂ ਸੁੱਕੇਗਾ। ਆਹ ਜਿੰਨੀ ਮਰਜ਼ੀ ਗਰਮੀ ਪੈ ਜਾਏ, ਬੂੰਦਾਂ ਸੁੱਕ ਜਾਣਗੀਆਂ, ਸਾਗਰ ਨਹੀਂ ਸੁੱਕੇਗਾ। ਸਾਗਰ ਵਿੱਚੋਂ ਬੂੰਦ ਨੇ ਜਨਮ ਲਿਆ, ਬੂੰਦ ਵਿੱਚੋਂ ਸਾਗਰ ਨੇ ਜਨਮ ਨਹੀਂ ਲਿਆ। ਇਹੋ ਕਾਰਨ ਹੈ ਸਾਗਰ ਦਾ ਪਾਣੀ ਕਦੀ ਬੂੰਦਾਂ ਵੱਲ ਪਹਾੜਾਂ ਵੱਲ ਨਹੀਂ ਗਿਆ। ਕੋਈ ਆਖੇ ਕਦੀ ਦਰਿਆ ਕੋਈ ਸਾਗਰ ਵਿੱਚੋਂ ਨਿਕਲ ਕੇ ਪਹਾੜਾਂ ਵੱਲ ਨੂੰ ਗਏ ਹੋਣ, ਬਿਲਕੁਲ ਨਹੀਂ। ਪਹਾੜਾਂ ਤੇ ਬੂੰਦਾਂ ਪੈਂਦੀਆਂ ਨੇ, ਉਹ ਇਕੱਠੀਆਂ ਹੋ ਕੇ ਸਾਗਰ ਵੱਲ ਜਾਂਦੀਆਂ ਨੇ, ਕਿਉਂਕਿ ਉਹਨਾਂ ਨੂੰ ਪਤਾ ਸਾਡਾ ਜੀਵਨ ਕੇਂਦਰ ਉੱਥੇ ਹੈ, ਸਾਨੂੰ ਉੱਥੋਂ ਜੀਵਨ ਮਿਲਿਆ। ਜੇ ਅਸੀਂ ਉਹਨੂੰ ਭੁੱਲ ਜਾਵਾਂਗੇ, ਆਖਾਂਗੇ ਆਪ ਹੀ ਸਾਗਰ, ਹਰ ਬੂੰਦ ਸਮਝ ਲਵੇ ਮੈਂ ਆਪ ਹੀ ਸਾਗਰ ਹਾਂ, ਤਾਂ ਫਿਰ ਸਾਗਰ ਵੱਲ ਕਿਉਂ ਜਾਏਗੀ? ਹੋਰ ਸਾਗਰ ਕਿਉਂ ਭਰ? ਇਹ ਤਾਂ ਆਖ ਰਹੇ ਹੋਰ ਰੱਬ ਨਾ ਭਰੋ। ਜੇ ਹਰ ਬੂੰਦ ਆਖਣ ਲੱਗ ਪਏ ਮੈਂ ਹੀ ਸਾਗਰ ਹਾਂ, ਤਾਂ ਫਿਰ ਉਹ ਸਾਗਰ ਵੱਲ ਕਿਉਂ ਜਾਏਗੀ? ਤੇ ਨਤੀਜਾ ਕੀ ਹੋਏਗਾ? ਬੂੰਦਾਂ ਸੁੱਕ ਜਾਣਗੀਆਂ। ਉਹ ਤਾਂ ਆਪਣੀ ਸੁਰੱਖਿਆ ਜੇ ਸਮਝਦੀ ਹੈ ਤਾਂ ਉਹਨੂੰ ਕਦੀ ਸਾਗਰ ਨਹੀਂ ਭੁੱਲਣਾ ਚਾਹੀਦਾ। ਭਾਵੇਂ ਮੇਰੇ ਵਿੱਚ ਸਾਗਰ ਦਾ ਅੰਸ਼ ਹੈ, ਪਾਣੀ ਮੇਰੇ ਕੋਲ ਉੱਥੋਂ ਹੀ ਆਇਆ, ਪਰ ਮੈਂ ਸਾਗਰ ਨਹੀਂ, ਮੈਂ ਸਾਗਰ ਕੋਲ ਜਾਵਾਂ ਜੇ ਆਪਣੇ ਆਪ ਨੂੰ ਸੁਰੱਖਿਅਤ ਕਰਨਾ। ਫੈਸਲਾ ਗੁਰਬਾਣੀ ਦਾ ਹੈ, ਸਾਗਰ ਮੈਂ ਬੂੰਦ, ਬੂੰਦ ਮੈਂ ਸਾਗਰ, ਕੌਣ ਬੁੱਝੇ ਵਿਧ ਜਾਣੇ। ਗੁਰੂ ਸਮਝਾਉਣਾ ਚਾਹੁੰਦੇ, ਕਹਿੰਦੇ ਨੇ ਦਿਨ ਮੈਂ ਰਹਿਣ ਮੈਂ ਦਿਨੀ ਰਹਿਣ ਭਲਿਆ। ਸੂਰਜ ਵਿੱਚੋਂ ਰਾਤ ਪੈਦਾ ਹੋਈ, ਰਾਤ ਵਿੱਚੋਂ ਸੂਰਜ ਪੈਦਾ ਹੋਇਆ, ਰਾਤ ਵਿੱਚੋਂ ਦਿਨ ਪੈਦਾ ਹੋਇਆ। ਪਰ ਦਿਨ ਨੂੰ ਕਦੇ ਕੋਈ ਰਾਤ ਨਹੀਂ ਆਖਦਾ, ਰਾਤ ਨੂੰ ਕਦੇ ਕੋਈ ਦਿਨ ਨਹੀਂ ਆਖਦਾ। ਉਹ ਭਲਿਆ ਐਗਜ਼ਾਮਪਲ ਦਿੰਦੇ ਨੇ, ਕਹਿੰਦੇ ਨੇ ਪੁਰਖ ਤੇ ਨਾਰ ਦੋਵਾਂ ਵਿੱਚ ਸਾਂਝ ਹੈ, ਬਿਨਾਂ ਨਾਰ ਦੇ ਪੁਰਖ ਪੈਦਾ ਨਹੀਂ ਹੋ ਸਕਦਾ, ਤੇ ਬਿਨਾਂ ਪੁਰਖ ਦੇ ਨਾਰ ਕਿਸੇ ਪੁਰਖ ਨੂੰ ਜਨਮ ਨਹੀਂ ਦੇ ਸਕਦੀ। ਦੋਵਾਂ ਦਾ ਦੀ ਸਾਂਝ ਹੈ, ਮੇਲ ਹੈ, ਅਟੁੱਟ ਸਾਂਝ ਹੈ। ਪਰ ਕਦੇ ਕਿਸੇ ਨੇ ਪੁਰਖ ਨੂੰ ਨਾਰ ਆਖਿਆ?
ਕਦੇ ਕਿਸੇ ਨਾਰ ਨੇ ਨਾਰ ਨੂੰ ਪੁਰਖ ਆਖਿਆ ਨਹੀਂ, ਦੋਵਾਂ ਦੀ ਸਾਂਝ ਵਿੱਚ ਹੈ, ਪਰ ਉਹਨਾਂ ਦੀ ਆਪਣੀ ਹੋਂਦ ਹੈ, ਔਰਤ ਔਰਤ ਹੈ, ਮਰਦ ਮਰਦ ਹੈ। ਗੁਰੂ ਨੇ ਇੱਕ ਐਗਜ਼ਾਮਪਲ ਨਹੀਂ, ਅਨੇਕਾਂ ਐਗਜ਼ਾਮਪਲ ਦਿੱਤੀਆਂ ਨੇ। ਕਹਿਣ ਲੱਗੇ ਭੱਲਿਆ, ਇਸੇ ਤਰ੍ਹਾਂ ਕੁਦਰਤ ਅਤੇ ਕਾਦਰ ਦੀ ਸਾਂਝ ਹੈ, ਅਤੁੱਟ ਸਾਂਝ ਹੈ। ਬੁੱਧ ਵਾਂਗੂ ਕੁਦਰਤ ਕਾਦਰ ਵਿੱਚੋਂ ਪੈਦਾ ਹੋਈ ਹੈ, ਪਰ ਉਹਨੂੰ ਯਾਦ ਰੱਖੇ, ਸੂਰਜ ਵਾਂਗੂ ਕਿਰਨ ਪੈਦਾ ਹੋਈ ਹੈ ਸੂਰਜ ਵਿੱਚੋਂ, ਕਦੀ ਸੂਰਜ ਨਾਲੋਂ ਟੁੱਟ ਕੇ ਆਪਣੇ ਆਪ ਨੂੰ ਸੂਰਜ ਨਹੀਂ ਆਖ ਸਕਦੀ। ਇਹ ਸੰਸਾਰ ਦਾ ਅਟੁੱਲ ਅਟਲ ਫੈਸਲਾ ਹੈ। ਗੁਰੂ ਨੇ ਬਾਣੀ ਵਿੱਚ ਇਹੋ ਗੱਲ ਆਖੀ। ਕਹਿਣ ਲੱਗੇ ਦੁਨੀਆਂ ਦੇ ਲੋਕ, ਭਲੇ ਉਹ ਜੇ ਸਮਝ ਨਾ ਆਵੇ ਤਾਂ ਫਿਰ ਗੁਰੂ ਦੀ ਬਾਣੀ ਵਿੱਚੋਂ ਆਹ ਸ਼ਬਦ ਕੱਢ ਕੇ ਚੰਗੀ ਤਰ੍ਹਾਂ ਸਮਝ ਲਿਓ, ਪਤਾ ਲੱਗ ਜਾਏਗਾ ਕੁਦਰਤ ਵਿੱਚ ਅਤੇ ਕਾਦਰ ਵਿੱਚ ਕੀ ਅੰਤਰ ਹੈ, ਕਾਦਰ ਕੀ ਹੈ ਅਤੇ ਕੁਦਰਤ ਕੀ ਹੈ। ਇਹਨਾਂ ਸ਼ਬਦਾਂ ਨਾਲ ਖਿਮਾਦਾ ਜਾ ਚੁੱਕਾਂ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।